अस्सलामुअलैकुम दोस्तों, उम्मीद करता हूँ आप सब खैर वाफियत से होंगे। मैं हूँ जुनैर अशरफ और आज यार जो आज की वीडियो है ना ये मोटिवेशनल है काफ़ी उन दोस्तों के लिए जो गोट फार्मिंग करना चाह रहे हैं या बिल्कुल जिनके पास रोज़गार नहीं है। वो बकरियाँ पाल कर अपना एक काफ़ी अच्छा सेटअप, घर का जो खर्च होता है वो चला सकते हैं। इस वीडियो में जो माल आपको दिखा रहा हूँ बेसिकली हुसनैन भाई की वीडियो पहले भी आ चुकी है, उनका माल है और ये तकरीबन एक और बंदा है उसका माल भी उनके साथ आज मिक्स है। तो टोटल माल की वीडियो इंशाल्लाह एक दफ़ा फिर नेक्स्ट आएगी। आज की जो वीडियो है इसका टॉपिक ये है कि मैं आपको बताऊंगा कि उन्होंने ये इतना माशाल्लाह, हुसनैन भाई का तकरीबन 120 से 30 के करीब जानवर हैं, उन्होंने माशाल्लाह इतने जानवर कितने टाइम में बनाए और कितने से शुरू किया था, तो ये है वीडियो का टॉपिक। तो चले वीडियो। अच्छा जी, मैं हुसनैन भाई के पास मौजूद हूँ, इनकी पहले भी वीडियो आ चुकी है, तो चले इनसे बात करते हैं। अस्सलाम वालेकुम सर। वालेकुम सलाम भाई जी, क्या हाल है हुसनैन भाई? ठीक ठाक भाई जान। हुसनैन भाई माशाल्लाह एक वीडियो तुहाडी पहला आई सी, लोगों का किदां दा रिस्पांस रहा, उन्होंने तुहाडे नाल राबता कीता है जी? हां जी हां जी, बड़े आवाम फोन कर रहे इसको जानवर सेल कर दो शौक है। माशाल्लाह माशाल्लाह जी माशाल्लाह, ठीक है, बड़े शौक ना वीडियो देख रहे भाई। माशा बिल्कुल जी, साजे चैनल दी जड़ी अच्छी वीडियो है ना उन्होंने शामिल है तुहाडी वीडियो। हुसनैन भाई वीडियो मैं तुहाडे को ये पूछांगा, तुसी इन्ने जानवर माशाल्लाह इस टाइम तुहाडे को किन्ने जानवर मौजूद ने? इस टाइम साढ़े को 100 बकरी है जी। 100 बकरी, 100 जानवर वड्डा मौजूद है, ठीक है। हुसनैन भाई ए 100 जानवर माशाल्लाह तुहाडे को मौजूद है, सानूं तुसी दसना तुसी किंज बनाया, किन्ना टाइम लगा, ठीक है ना? हुसनैन भाई तुसी ये बकरियां अज तो किन्ने साल पहला शुरू कीतियां? 15 साल दी साढ़े को बकरियां है। 15 साल दी तुहाडे को बकरियां? शुरू तो 5 बकरियां रखियां सी, फिर उन्होंने बताया बकरे छोड़ के बकरियां नस्ली बना दी। अच्छा जी, तुसी कह रहे कि एक काम तुसी 15 साल पहला मीन के तुसी शुरू कीता सी अपने इकल्ले ने? आपने बकरियां मेनू ला के दितियां, फिर वालिद साहब भी नाल ही हैं मेरे हुंदे ने। हां जी, बाहर मुर्बे जगह बनाई, बाहर ही रखने हैं डेरे ते। ठीक है जी, इन्हां दा ख्याल देखभाल करने आप वध गईयां ने सारियां नस्ल कोई। ठीक है। हुसनैन भाई तुसी कह रहे जी तुसी 15 साल पहला काम शुरू कीता ते तुसी 5 बकरियां तो शुरू कीता सी। अच्छा जी, 5 बकरियां तो ठीक है, एक लंबा अरसा 15 साल भी सही है माशाल्लाह, एक तरीके ना जानवर बन गए ने, वो भी ठीक है। तुसी जानवर दिहाड़े वगैरह ते लेंदे रहे जे, चराई ते लेंदे रहे जे, या सिर्फ मीन के मंडियों लेके आंदे रहे जे? नहीं, दिहाड़े ते भी लेके रखदे रहे, आपदियां बकरियां दी भी नस्ल वधाई जा रहा है। ठीक है जी, ठीक है जी, हुण आपदियां बकरियां सी सारियां मतलब इकट्ठियां नस्ल इको दी रखनी वधाई जाने आ। माशाल्लाह जी, सेल कर देने कोई विचू कोई शौक ना पूछे तो उनू दे दू दे दी। गुड हो गया। तो फिर हुसनैन भाई कह रहे हैं कि अभी उन्होंने स्टार्ट में इन्होंने दियारे पर, टक पर और चराई पर हर तरीके से जानवर ऐड किए थे अपने फार्म पे, और अब अल्हम्दुलिल्लाह इनके पास 100 के करीब बड़ी बकरी है और छोटे बच्चे अलग हैं उनमें से, ठीक है। तो हुसनैन, अच्छा हुसनैन भाई तुसी माशाल्लाह तकरीबन तुहानू 15 साल लग गया, ठीक है, ये 15 सालों के बीच मीन के कि साल तुहाडियां बकरियां मीन के 100 तो टप्पियां हो ज्यादा हुई हो किसी हुई मीन के टोटल तुसी अपने जिन्ने भी 15 साल कैरियर है ਤੁਸੀਂ 1 ਸਾਲ ਚ ਹੁਣ ਤਾਂ ਤੁਹਾਡੇ ਕੋਲ 100 ਬੱਕਰੀ ਇਸ ਟਾਈਮ ਹੈ ਨਾ, ਤੇ ਕੋਈ ਐਸਾ ਟਾਈਮ ਆਇਆ ਜਦੋਂ ਤੁਹਾਡੇ ਕੋਲ 120-125 ਬੱਕਰੀਆਂ ਵੀ ਸੀ? ਹੋ ਜਾਂਦੀਆਂ ਨੇ, ਫਿਰ ਸੇਲ ਕਰ ਦਿੰਦੇ ਆ, ਵਿੱਚੋਂ ਬੱਚੇ ਵੇਚ ਦਿੰਦੇ ਆ, ਜੋ ਵੱਡੀਆਂ ਬੱਕਰੀਆਂ ਵੇਚ ਦਿੰਦੇ ਆ ਜੀ। ਠੀਕ ਆ ਜੀ, ਹਾਂਜੀ। ਅੱਛਾ ਜੀ, ਇਸ ਤੋਂ ਇਲਾਵਾ ਤੁਸੀਂ ਸ਼ੁਰੂ ਤੋਂ ਮਾਸ਼ਾਅੱਲਾ ਬੱਕਰੀਆਂ ਪਾਲ ਲਏ, ਤੁਹਾਡਾ ਤਜਰਬਾ ਵੀ ਕਾਫੀ ਜ਼ਿਆਦਾ ਹੈ। ਕਾਫੀ ਤਜਰਬਾ, ਬੱਚੇ ਪਾਲਨੇ ਬੜੇ ਔਖੇ ਨੇ ਜੀ, ਬੱਚੇ ਪਾਲ ਕੇ ਫਿਰ ਬੱਕਰੀਆਂ ਬਜ਼ਾਰ ਲੈਣੀਆਂ। ਠੀਕ ਆ, ਜਿੱਥੇ ਕਿ ਬੋਲਨੇ ਤੇ ਹੁਸਨੈਨ ਭਾਈ ਬੱਕਰੀਆਂ ਨੂੰ ਖੁਰਾਕ ਵਗੈਰਾ ਤੁਸੀਂ ਕੀ ਦੇ ਰਹੇ, ਕੀ ਮੀਨ ਕਿ ਸ਼ੁਰੂ ਤੋਂ ਤੁਹਾਨੂੰ ਜ਼ਿਆਦਾ ਇਲਮ ਹੋਣਾ ਗਰਮੀਆਂ ਦੇ ਵਿੱਚ ਕੀ ਖੁਰਾਕ ਹੁੰਦੀ ਉਹਨਾਂ ਦੀ? ਇਹਨਾਂ ਦੀ ਸਾਡੇ ਕੋਈ ਇਲਾਕਾ ਖੁੱਲਾ ਜੀ, ਆਦ ਤਰ੍ਹਾਂ ਦੀ ਚਰਾਈ ਲੱਭਦੀ, ਗੰਦਮ ਦਾਣੇ ਖਾਂਦੀਆਂ ਨੇ, ਠੀਕ ਹੈ, ਕੀ ਪੱਠੇ ਜੋ ਚੀਜ਼ ਵੀ ਛਾਪੇ ਵੜ ਕੇ ਪਾ ਦਿੰਦੇ ਆ, ਠੀਕ ਹੈ, ਆਦ ਤਰ੍ਹਾਂ ਦੀ ਚੀਜ਼ ਇਹਨਾਂ ਲੱਭਦੀ, ਖੁਰਾਕ ਦਿੰਦੇ ਆ, ਤੇਲ ਵੀ ਦਿੰਦੇ ਆ, ਨਾ ਦਵਾਈਆਂ ਵੀ ਦਿੰਦੇ ਆ। ਠੀਕ ਹੈ, ਹਾਂ, ਬੱਚਿਆਂ ਨੂੰ ਦੁੱਧ ਪਿਲਾ ਕੇ ਬੱਚੇ ਤਕੜੇ ਵੱਡੇ, ਫਿਰ ਮਾਵਾਂ ਤੋਂ ਵੱਧ ਜਾਂਦੇ ਨੇ, ਚੰਗੇ ਬੱਚੇ ਬਣ ਜਾਂਦੇ ਆ। ਮਾਸ਼ਾਅੱਲਾ, ਬੱਕਰਾ ਅੱਛਾ ਛੋੜਨੇ ਆ। ਠੀਕ, ਸਹਿਬ ਬੱਕਰੀ ਦੇ ਇੱਕ ਬੱਚੇ ਨੂੰ ਕਿੰਨੀ ਕੁ ਦੇਰ ਤੁਸੀਂ ਦੁੱਧ ਪਿਲਾਉਂਦੇ ਜੇ? 2 ਮਹੀਨੇ, 3 ਮਹੀਨੇ? ਉਹ ਤਾਂ ਮੈਨੇ ਤਿੰਨ ਤਿੰਨ ਬੱਚੇ ਮਤਲਬ ਪੀ ਜਾਂਦੇ ਨੇ ਬੱਚੇ, ਤਿੰਨ ਤਿੰਨ ਮਹੀਨੇ ਪੀ ਲੈਂਦੇ ਨੇ ਦੁੱਧ। ਗੁੱਡ ਹੋ ਗਿਆ ਸਰ। अच्छा जी, दुध तो अलावा ਤੁਸੀਂ ਤੇਲ ਦੀ ਗੱਲ ਕੀਤੀ, ਬੱਕਰੀਆਂ ਨੂੰ ਤੇਲ ਕਿਹੜੇ ਸੀਜ਼ਨ 'ਚ ਦਿੰਦੇ, ਗਰਮੀ ਜਾਂ ਸਰਦੀ? ਗਰਮੀ ਹੈ ਜੀ, ਇਸ ਮੌਸਮ ਵਿੱਚ ਗਰਮੀ ਹੈ ਜੀ। अच्छा, ਇਸ ਮੌਸਮ ਦੇ ਮਹੀਨੇ ਜੀ, ਠੀਕ ਹੈ ਜੀ, ਮੀਨ ਕਿ ਮਈ ਜੂਨ ਤੇ ਇਸ ਮੌਸਮ 'ਚ ਤੁਸੀਂ ਤੇਲ ਦਿੰਦੇ? ਤੇਲ ਸਰ ਸਵੇਰ ਟਾਈਮ ਦਿੰਦੇ ਜੇ ਜਾਂ ਸ਼ਾਮ ਟਾਈਮ ਦਿੰਦੇ ਜੇ? ਦੋਨੇ ਟਾਈਮ ਹੀ ਦੇਪ ਜਾਂਦਾ, ਸਵੇਰ ਟਾਈਮ ਹੀ ਦੇਪ ਜਾਂਦਾ, ਸ਼ਾਮ ਨੂੰ ਕੋਈ ਨਹੀਂ ਦੇ ਰਿਹਾ ਚਾਹੀਦਾ। ਠੀਕ ਹੈ ਜੀ। अच्छा जी, तेल तुसी लस्सी रुसी पा के दिंदे जी या कल्ला ही तेल दे दिंदे? दे देने आ, दूध विच पा के, लस्सी च पा के दे देने आ जी। ठीक है जी। हुसनैन भाई सर्दियां दे विच जानवरां दी तुसी हिफाजत? हां जी, इहनां दी हिफाजत ए कि मैं इहनां दे विच 24 घंटे रहणा। माशाल्लाह जी, अच्छे तरीके नाल फुल केयर करदे जी। तुसी मसला बणे जानवरां नूं ख्याल करना, उहनूं दवाई देनी, टीका लाना, बचा लेना जानवर। ठीक है हुसनैन भाई,
ਅਸਲ ਭਾਈ ਮਾਸ਼ਾਅੱਲਾ 15 ਸਾਲ ਤੁਹਾਨੂੰ ਹੋ ਚੁੱਕੇ ਨੇ ਤੇ ਤੁਹਾਨੂੰ ਕੀ ਲੱਗਦਾ ਇੱਕ ਆਮ ਬੰਦਾ ਜਿਹੜਾ ਅੱਜ ਕੱਲ ਬੇਰੋਜ਼ਗਾਰ ਘਰੇ ਬੈਠਾ ਬਾਗ ਦਾ ਜੀ ਇਹਨੇ ਕੁਝ ਬੜਾ ਕੁਝ ਅਸੀਂ ਬਣਾਇਆ ਪੈੜੀ ਲਈਏ ਕੁਝ 5-10 ਕਿੱਲੇ ਜੀ ਠੀਕ ਹੈ ਜੀ ਇਸ ਤਰ੍ਹਾਂ ਬਸ ਕੋਈ ਤਿਆਰੇ ਤੇ ਦੇ ਦੇਨੇ ਹੁਣ ਸ਼ੌਕ ਵੀ ਹੈ ਸਾਨੂੰ ਹੱਥ ਤੋਂ ਜ਼ਿਆਦਾ ਕਮਾਈ ਵੀ ਹੈ ਜੀ ਬਸ ਮਾਸ਼ਾਅੱਲਾ ਜੀ ਸਾਡਾ ਰੋਜ਼ਗਾਰ ਚੱਲਿਆ ਹੋਇਆ ਜੀ ਠੀਕ ਹੈ ਤੁਹਾਡੇ ਕਹਿਣ ਦਾ ਮਤਲਬ ਆ ਕੋਈ ਬੇਰੋਜ਼ਗਾਰ ਵਿਹਲਾ ਬੰਦਾ ਬੱਕਰੀਆਂ ਪਾਲ ਕੇ ਚੰਗਾ ਭਲਾ ਕਮਾ ਸਕਦਾ ਕਮਾ ਸਕਦਾ ਜੀ ਅਸੀਂ ਇਹ ਇਸੇ ਤਰ੍ਹਾਂ ਹੀ ਕਮਾ ਰਹੇ ਹਾਂ ਬਾਹਰ ਫਿਰਨੇ ਆ ਆਪਦੀ ਪੈੜੀ 'ਚ ਫਿਰਨੇ ਆ ਲੋਕਾਂ ਦੀਆਂ ਪੈੜੀਆਂ 'ਚ ਫੇਰ ਕੇ ਰਜਾ ਕੇ ਸ਼ਾਮ ਨੂੰ ਮਾਸ਼ਾਅੱਲਾ ਜੀ ਤੁਹਾਡੇ ਸਾਹਮਣੇ ਇਹ ਸਾਰਾ ਕੁਝ ਮਾਲ ਮਾਸ਼ਾਅੱਲਾ ਮਾਲ ਤੁਹਾਡਾ ਜੀ ਬਹੁਤ ਪਿਆਰਾ ਸੀ ਪਿਛਲੀ ਵੀਡੀਓ ਆ ਚੁੱਕੀ ਹੈ ਤੋ ਵੀਰੋ ਜੋ ਬੰਦਾ ਇਨਕੀ ਪਿਛਲੀ ਵੀਡੀਓ ਜਿਸਨੇ ਅਭੀ ਨਹੀਂ ਦੇਖੀ ਵੋ ਡਿਸਕ੍ਰਿਪਸ਼ਨ ਮੇਂ ਲਿੰਕ ਹੈ ਜਾ ਕੇ ਪਿਛਲੀ ਵੀ ਦੇਖ ਸਕਤਾ ਹੈ ਠੀਕ ਹੈ ਨਾ ਤਾਂ ਕਿ ਆਪਕੋ ਸਨੈਨ ਬਾਈ ਕੇ ਮਾਲ ਕੀ ਕੁਆਲਿਟੀ ਕਾ ਵੀ ਅੰਦਾਜ਼ਾ ਹੋ ਕਿ ਕਿਸ ਕੁਆਲਿਟੀ ਕਾ ਮਾਲ ਹੈ ਔਰ ਜਿਨ ਦੋਸਤਾਂ ਨੇ ਦੇਖੀ ਥੀ ਉਹਨਾਂ ਨੇ ਕਾਫੀ ਐਪਰੀਸ਼ੀਏਟ ਵੀ ਕੀਤਾ ਥਾ ਅੱਛਾ ਸਨੈਨ ਬਾਈ ਬੱਕਰੀਆਂ ਤੁਹਾਡੇ ਕੋ ਕੇਸ ਮੀਨ ਕੇ ਕਲਰ ਚ ਨੇ ਇਸ ਟਾਈਮ ਲਾਲ ਨੇ ਕਾਲੀਆਂ ਲਾਲ ਕਲਰ ਹੈ ਨਾਗਰੀਆਂ ਕਲਰ ਹੈ ਤੇ ਨਹੀਂ ਕਾਲੇ ਕਲਰ ਹੈ ਜੀ ਤਿੰਨ ਕਲਰ ਹੈ ਨਾ ਆਪਣੇ ਕੋਲ ਠੀਕ ਹੈ ਜੀ ਬੀਤਲ ਚੀਜ਼ ਹੈ ਜੀ ਹਾਂਜੀ ਹਾਂਜੀ ਠੀਕ ਹੈ ਸਰ ਸਨੈਨ ਬਾਈ ਬੱਕਰੀਆਂ ਠੀਕ ਹੋ ਗਈ ਜੀ ਬੱਕਰਾ ਸਾਲ ਚ ਕਿੰਨੇ ਤੁਸੀਂ ਮੀਨ ਕੇ ਬੱਕਰੀਆਂ ਸਾਰਾ ਸਾਲ ਬੱਚੇ ਲੈਂਦੇ ਜੀ ਜਾਂ ਸਿਰਫ ਮਕਸੂ ਸਾਲ ਹੀ ਬੱਚੇ ਲੈਂਦੇ ਨਹੀਂ ਆਉਂਦੀਆਂ ਬੱਕਰੀਆਂ ਕੋਈ ਸੂਪੀਆਂ ਕੋਈ ਸੂਣ ਵਾਲੀਆਂ ਹੋ ਗਈਆਂ ਜੀ ਬਸ ਠੀਕ ਹੈ ਗੱਲ ਖਿਆਲ ਕਰਨ ਨਾਲ ਜੀ ਹੈ ਗੱਲ ਸਾਰੀ ਗੱਲ ਖਿਆਲ ਕਰਨ ਨਾਲ ਅੱਛਾ ਤੁਹਾਨੂੰ ਵੈਸੇ ਲੱਗਦਾ ਨਹੀਂ ਬੱਕਰਾ ਮੀਨ ਕੇ ਇੱਕ ਮਖਸੂਸ ਸੀਜ਼ਨ ਚ ਛੱਡਣਾ ਚਾਹੀਦਾ ਤੇ ਬੱਚੇ ਸਰਦੀ ਚ ਪਾਲਣਾ ਜ਼ਿਆਦਾ ਮੁਸ਼ਕਿਲ ਨਹੀਂ ਹੋ ਜਾਂਦਾ ਜੀ ਜ਼ਿਆਦਾ ਮੁਸ਼ਕਿਲ ਹੁੰਦੇ ਲੇਕਿਨ ਪਾਲ ਵੀ ਲਵੇ ਦੇ ਲੇਕਿਨ ਖਿਆਲ ਕਰਨਾ ਪੈਂਦਾ ਜਿੰਨਾ ਹੋ ਸਕੇ ਖਿਆਲ ਕਰ ਲਓ ਠੀਕ ਹੈ ਸਨੈਨ ਬਾਈ ਅੱਛਾ ਜੀ ਮਾਸ਼ਾਅੱਲਾ ਤੁਹਾਡੇ ਕੋਲ ਅੱਛੇ ਜਾਨਵਰ ਨੇ ਤੁਹਾਡੇ ਸਾਹਮਣੇ ਬੱਕਰੇ ਖੜੇ ਨੇ ਜੀ ਇਸ ਤਰ੍ਹਾਂ ਦੇ 8-8 ਬੱਕਰੇ ਹੁੰਦੇ ਨੇ ਅਸੀਂ ਵੇਚ ਦਿੰਦੇ ਆ ਫਿਰ ਮਾਸ਼ਾਅੱਲਾ ਜੀ ਮਾਸ਼ਾਅੱਲਾ ਫਿਰ ਬੱਕਰੀਆਂ ਗਾਉਂ ਦੀ ਨਸਲ ਵਧਾ ਦਿੱਤੀ ਇਸ ਤਰ੍ਹਾਂ ਦੇ ਉਹਨਾਂ ਦੇ ਬੱਚੇ ਸਾਰੇ ਹੀ ਹੋਣਗੇ ਜਿਹੜੇ ਹੋਣਗੇ ਠੀਕ ਹੈ ਸਨੈਨ ਬਾਈ ਸਨੈਨ ਬਾਈ ਜਦੋਂ ਤੁਸੀਂ ਬੱਕਰੀਆਂ ਸ਼ੁਰੂ ਕੀਤੀਆਂ ਸੀ ਉਸ ਤੋਂ ਪਹਿਲਾਂ ਮੀਨ ਕਿ ਤੁਸੀਂ ਆਖਿਆ ਤੁਸੀਂ 5 ਬੱਕਰੀਆਂ ਤੋਂ ਸ਼ੁਰੂ ਕੀਤੀਆਂ ਸੀ ਜੀ ਬਾਈ ਜੀ ਅੱਛੀਆਂ ਮਾੜੀਆਂ ਪੂਰੀਆਂ ਬੱਕਰੀਆਂ ਸੀ ਫਿਰ ਬੱਕਰਾ ਅੱਛਾ ਛੋੜਿਆ ਚਾਚੇ ਇਸ ਤਰ੍ਹਾਂ ਗੁਜਰ ਕੋਲ ਲਿਆ ਗਏ ਠੀਕ ਤੁਸੀਂ ਮਿਕਸ ਥੋੜੀ ਲੋ ਕੁਆਲਿਟੀ ਦੀਆਂ ਬੱਕਰੀਆਂ ਲਈਆਂ ਜੀ ਜੀ ਅੱਛਾ ਬੱਕਰਾ ਛੱਡਿਆ ਤੇ ਅੱਜ ਤੁਹਾਡੀ ਬੱਕਰੀਆਂ ਦੀ ਕੁਆਲਿਟੀ ਮਾਸ਼ਾਅੱਲਾ ਕਾਫੀ ਅੱਛੀ ਹੈ ਇਸੇ ਤਰ੍ਹਾਂ ਹੀ ਆ ਸਿਰਫ ਗੁਜਰ ਹੈ ਚਾਚਾ ਮੇਰਾ ਜੀ ਉਹਦੇ ਕੋਲ ਬੱਕਰਾ ਸੀ ਲਿਆ ਕੇ ਕੱਢਦੇ ਰਹੇ ਉਹਦੀਆਂ ਬੱਕਰੀਆਂ ਇਸੇ ਤਰ੍ਹਾਂ ਦੀਆਂ ਠੀਕ ਹੈ ਸਨੈਨ ਬਾਈ ਹਾਂ ਮਾਸ਼ਾਅੱਲਾ ਅੱਛੀ ਗੱਲਾਂ ਤੁਹਾਡੇ ਕੋਲ ਹੋਰ ਵੀ ਮੈਂ ਕੰਮ ਦੀਆਂ ਪੁੱਛਾਂਗਾ ਇੱਕ ਦਫਾ ਆਪਾਂ ਨਾ ਥੋੜੀਆਂ ਜਿਹੀਆਂ ਆਪਣੀਆਂ 2-4 ਚੰਗੀਆਂ ਜਿਹੀਆਂ ਬੱਕਰੀਆਂ ਜਾਂ ਬੱਕਰਾ ਚੈੱਕ ਕਰਾ ਦਿਓ ਉੱਠ ਕੇ ਠੀਕ ਹੈ ਨਾ ਇਹ ਜ਼ਰਾ ਚੈੱਕ ਕਰਾਇਆ ਜੇ ਬੱਕਰਾ ਤੋ ਵੀਰ ਮਾਲ ਵੀ ਮੈਂ ਆਪਕੋ ਸਨੈਨ ਬਾਈ ਕਾ ਚੈੱਕ ਕਰਵਾ ਦਿੱਤਾ ਹੂੰ ਤਾਂ ਕਿ ਆ ਬਾਅਦ ਮੈਂ ਇਹ ਨਾ ਕਹੇ ਕਿ ਹਮੇ ਇਨਕੇ ਮਾਲ ਕੀ ਕੁਆਲਿਟੀ ਕਾ ਨਹੀਂ ਪਤਾ ਥਾ ਜਾਂ ਕੋਈ ਹੋਰ ਮਸਲਾ ਥਾ ਇਹ ਇਨਕਾ ਬਰੀਡਰ ਬੱਕਰਾ ਹੈ ਜੀ ਇਸੇ ਬਰੀਡਿੰਗ ਕਰਾਉਣੇ ਕੇ ਲੀਏ ਇਸੇ ਬਰੀਡਿੰਗ ਵਗੈਰਾ ਕਰਵਾਤੇ ਹੈ ਯੇ ਇਨਕੀ ਬੜੀ ਬੱਕਰੀ ਹੈ ਜੋ ਪਹਿਲੇ ਵੀ ਆ ਚੁੱਕੀ ਹੈ ਠੀਕ ਹੈ ਤੋ ਮਾਸ਼ਾਅੱਲਾ ਇਹਨਾਂ ਨੇ ਇੱਕ ਅੱਛਾ ਸਨੈਨ ਬਾਈ ਬੱਕਰੀਆਂ ਦਾ ਦੁੱਧ ਇੱਕ ਦਿਨ ਦਾ ਦੁੱਧ ਸੇਲ ਕਰਦੇ ਤੁਸੀਂ ਹਾਂਜੀ ਹਾਂਜੀ ਦੁੱਧ ਕਰਨੇ ਆ ਜੀ ਕਿਲੋ ਕਿੰਨੇ ਦਾ ਤੁਹਾਡਾ ਵੇ 60 ਰੁਪਏ ਕਿਲੋ ਜੀ 60 ਰੁਪਏ ਕਿਲੋ ਵੇਚਦੇ ਜੇ ਤੇ ਇੱਕ ਦਿਨ ਦਾ ਕਿੰਨਾ ਕੁ ਦੁੱਧ ਹੋ ਜਾਂਦਾ ਤੁਹਾਡਾ ਕਿਲੋ ਹੋ ਜਾਂਦਾ ਜੀ ਬੱਚੇ ਪੀ ਜਾਂਦੇ ਨੇ ਕੋਈ ਬਾਕੀ ਚੋ ਕੇ ਦੇ ਦਿੰਦੇ ਆ ਦੋ ਦਿਨ ਗੁੱਡ ਹੋ ਗਿਆ ਸਰ ਤੁਸੀਂ ਕਹਿ ਰਹੇ ਤੁਹਾਡਾ ਇੱਕ ਦਿਨ ਦਾ 30 ਕਿਲੋ ਦੇ ਨਜ਼ਦੀਕ ਦੁੱਧ ਹੋ ਜਾਂਦਾ ਤੇ ਬੱਚੇ ਵੀ ਬੱਕਰੀਆਂ ਦੇ ਪਲਦੇ ਨੇ ਇੱਕ ਮਹੀਨੇ ਦਾ ਤੁਸੀਂ ਕਿੰਨਾ ਕੁ ਕਮਾ ਲੈਂਦੇ ਜੇ ਬਸ ਜੀ ਹੁਣ ਮੁਖਤਲਿਫ ਦੁੱਧ ਦੇ ਰੂਟੀਨ ਨਾਲ ਸ਼ਾਮ ਕੱਲ 30 ਕਿਲੋ ਜਾਂਦਾ ਤਾਂ ਮੁੜ ਮਨ ਤਾਂ ਹੋ ਜਾਂਦਾ ਜੀ ਹਾਂਜੀ ਹਾਂਜੀ ਠੀਕ ਆ ਤੇ 2500 ਕਿਲੋ ਵੇਚਦਾ ਮਤਲਬ ਮਨ ਦੇ ਰਿਹਾ ਹਾਂਜੀ ਹਾਂਜੀ ਤੇ ਚਲੋ ਆਪਾਂ 60,000 ਦਾ ਤਾਂ ਕਮ ਅਜ਼ ਕਮ ਦੁੱਧ ਬਣ ਜਾਂਦਾ ਤੁਹਾਡਾ ਮਹੀਨੇ ਦਾ ਤੇ ਬੱਚੇ ਵਗੈਰਾ ਉੱਤੋਂ ਅਲੱਗ ਤੇ ਲੱਖ ਦੇ ਕੋਲ ਜਾਂ ਉੱਤੇ ਗੱਲ ਚੱਲ ਜਾਂਦੀ 1,00,000 ਸੀਜ਼ਨ ਕਮਾ ਜਾਂਦੇ ਆ ਦੁੱਧ ਦਾ ਵੀ ਜੀ ਮਾਸ਼ਾਅੱਲਾ ਪਾਲੀ ਰੱਖਨੇ ਆ ਜੀ ਸੀਜ਼ਨ ਦੀ ਗੱਲ ਕੀਤੀ ਠੀਕ ਆ ਸਰਦੀ ਦਾ ਸੀਜ਼ਨ ਨਹੀਂ ਤੇ ਗਰਮੀ ਦਾ ਸੀਜ਼ਨ ਬੱਕਰੀਆਂ ਦੁੱਧ ਦਿੰਦੀਆਂ ਨੇ ਠੀਕ ਆ ਸਨੈਨ ਬਈ ਗੁੱਡ ਹੋ ਗਿਆ ਸਰ ਤੇ ਸਰ ਜਿਹੜੇ ਨਵੇਂ ਦੋਸਤ ਬੱਕਰੀਆਂ ਪਾਲਣਾ ਚਾਹੁੰਦੇ ਨੇ ਤੁਸੀਂ ਉਹਨਾਂ ਨੂੰ ਕੋਈ ਮਸ਼ਵਰਾ ਦਵੋ ਕਿ ਦੇਣੇ ਆ ਜੀ ਮਸ਼ਵਰਾ ਉਹਨਾਂ ਦੀ ਕਿਸਮਤ ਸ਼ੌਕ ਨਾਲ ਜੀ ਉਹਨਾਂ ਪਾਲਣੀਆਂ ਨੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਗਲਤ ਨਹੀਂ ਮਸ਼ਵਰਾ ਕਦੇ ਵੀ ਦਿੱਤਾ ਠੀਕ ਹੈ ਜੀ ਜਾਨਵਰ ਸੇਲ ਵੀ ਕਰਨੇ ਆ ਅਸੀਂ ਉਹਨਾਂ ਨੂੰ ਅੱਛੇ ਜਾਨਵਰ ਵੀ ਦਿੰਨੇ ਆ ਠੀਕ ਹੈ ਜੀ ਬਾ ਇਸ ਤਰ੍ਹਾਂ ਜੀ ਖਰੀਦਦਾਰੀ ਚੱਲ ਜਾਂਦੀ ਸਾਡੀ ਠੀਕ ਨਹੀਂ ਉਹਨਾਂ ਨੂੰ ਫਰਜ਼ ਕੀਤਾ ਇੱਕ ਬੰਦੇ ਕੋ ਪੈਸਾ ਵੀ ਮناسب ਜੇ ਹੈ ਉਹਨੂੰ ਸ਼ੁਰੂ ਤੇ ਬੱਕਰੀਆਂ ਮਹਿੰਗੀਆਂ ਲੈਣੀਆਂ ਚਾਹੀਦੀਆਂ ਨੇ ਜਾਂ ਫਿਰ ਉਹ مناسب ਜੇ ਬੱਕਰੀਆਂ ਲੈ ਲੈ ਲਈ ਸੀ ਤੇ ਫਿਰ ਜਾਨਵਰ ਅੱਛੇ ਲਈ ਸੀ ਨਾ ਅੱਛੇ ਮਿਲਣੇ ਉਹਨਾਂ ਨੂੰ ਅਗਾ ਨਸਲ ਵਧਾਣੀ ਤੂੰ ਆਪਣੇ ਸ਼ੌਕ ਨਾਲ ਦੀ ਤੁਹਾਨੂੰ ਖਿਆਲ ਕਰਨਾ ਪਵੇ ਹਾਂਜੀ ਜੇ ਹਲਕੀਆਂ ਲੈ ਸੋ ਤੇ ਫਿਰ ਵੀ ਉਹਨਾਂ ਦੀ ਮਿਹਨਤ ਤੁਸੀਂ ਕਰਕੇ ਫਿਰ ਵੀ ਉਹਨਾਂ ਨੂੰ ਠੀਕ ਹੈ ਤੁਹਾਡਾ ਇਹ ਮਤਲਬ ਹੈ ਸਿਰਫ ਮਿਹਨਤ ਰੱਖਦੀ ਮਾਇਨੇ ਮਿਹਨਤ ਜੀ ਮਿਹਨਤ ਠੀਕ ਹੈ ਮਿਹਨਤ ਨਾਲ ਬੰਦਾ ਆਪਣੀ ਮਿਹਨਤ ਬਦਲ ਸਕਦਾ ਹੈ ਠੀਕ ਹੈ ਤਾਂ ਵੀ ਮੈਂ ਸਨੈਨ ਬਾਈ ਦਾ ਮਾਲ ਮੈਂ ਆਪਕੋ ਮਾਸ਼ਾਅੱਲਾ ਇੱਕ ਓਵਰ ਥਰੂ ਦੇ ਰਹਾ ਹੂੰ ਅਭੀ 200 ਸੇ 250 ਕੇ ਕਰੀਬ ਜਾਨਵਰ ਹੈ ਇਨਕੇ ਮਾਲ ਮੈਂ ਇਹ ਬੈਠਾ ਹੋਗਾ ਸਾਰਾ ਮਾਸ਼ਾਅੱਲਾ ਰੇਵੜ ਹੈ ਇਨਕੇ ਤਕਰੀਬਨ 120 ਕੇ ਕਰੀਬ ਹੈ ਛੋਟੀ ਪੱਠੇ ਵੀ ਹੈ ਠੀਕ ਹੈ ਤੋ ਮਾਸ਼ਾਅੱਲਾ ਇਨਕਾ ਕਾਫੀ ਅੱਛਾ ਰੇਵੜ ਹੈ ਮੈਂ ਆਪਕੋ ਇੱਕ ਓਵਰ ਥਰੂ ਹੀ ਦੇ ਰਹਾ ਹੂੰ ਬਾਕੀ ਇਨਕੇ ਮਾਲ ਕੀ ਇੱਕ ਔਰ ਵੀਡੀਓ ਨੈਕਸਟ ਕੱਲ ਆਏਗੀ ਠੀਕ ਹੈ ਨਾ ਤੋ ਚਲੇ ਵੀਡੀਓ ਐਂਡ ਕਰਤੇ ਹੈ ਸਨੈਨ ਬਾਈ ਸੇ ਮੈਨੇ ਕਾਫੀ ਅੱਛੀ ਬਾਤੇਂ ਪੁੱਛੀ ਵੀ ਹੈ ਔਰ
ਗੁੱਡ ਹੋ ਗਿਆ ਸਟੈਂਡ ਬਾਈ। ਸਟੈਂਡ ਬਾਈ ਗਰਮੀ ਦੇ ਵਿੱਚ ਬੱਕਰੀਆਂ ਦੋਸਤ ਜ਼ਿਆਦਾ, ਇਹ ਮੈਨੂੰ ਕਹਿੰਦੇ ਹੁੰਦੇ ਨੇ ਬੱਕਰੀਆਂ ਪਾਣੀ ਘੱਟ ਪੀਂਦੀਆਂ ਨੇ ਜਾਂ ਗਰਮੀ ਕਰਦੀਆਂ ਨੇ। ਪਾਣੀ ਦੇ ਨਾਲ ਕੋਈ ਚੀਜ਼ ਤੁਸੀਂ ਮਸ਼ਰੂਮ ਵਗੈਰਾ ਕੋਈ ਪਾਉਂਦੇ? ਬੜਾ ਕੁਛ ਖਵਾਉਂਦੇ ਆ, ਸ਼ੱਕਰ ਵਿੱਚ ਪਾ ਕੇ, ਸਰਦੀ ਦੇ ਗਰਮੀ ਦੇ ਵਿੱਚ ਸ਼ੱਕਰ ਵਿੱਚ ਪਾਣੀ ਵੀ ਪਾ ਕੇ ਠੰਡਾ ਹੋ ਜਾਂਦਾ, ਪੀ ਕੇ ਰੱਜ ਜਾਂਦੀਆਂ। ਠੀਕ ਹੋ ਗਿਆ। ਅੱਛਾ ਸਨੈਣ ਬਾਈ, ਮੱਖਣ ਵੀ ਖਵਾ ਦਿੰਦੇ ਆ ਵੱਡੀਆਂ ਬੱਕਰੀਆਂ ਚੰਗੀਆਂ ਨੂੰ? ਮਾਸ਼ਾਅੱਲਾ, ਸ਼ੌਕ ਜੋ ਹੈ ਸਾਡਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਨੈਣ ਬਾਈ ਤੁਸੀਂ ਜਦੋਂ ਦੀਆਂ ਬੱਕਰੀਆਂ ਪਾ ਲਈਆਂ ਜੀ ਬਾਈ, ਤੁਹਾਡੇ ਟੋਟਲ ਘਰ ਦੇ ਕਿੰਨੇ ਕੁ ਮਹੀਨੇ ਕੇ ਅਫਰਾਦ ਨੇ? ਸਾਡੇ ਐਨ ਵੀ 10 ਅਫਰਾਦ। 10 ਮਹੀਨੇ ਕੇ ਟੋਟਲ ਬਾਈ ਵਗੈਰਾ ਟੋਟਲ 10 ਨੇ? ਠੀਕ ਹੈ। ਸਾਰਿਆਂ ਦਾ ਤੁਸੀਂ ਚੱਕਿਆ ਹੋਇਆ ਜੀ? ਇਹ ਬੱਕਰੀਆਂ ਦੇ ਸਿਰ ਤੇ ਕੀਤਾ ਹੈ ਜੀ? ਅੱਲਾਹ ਤਾਲਾ ਨੇ ਅੱਛਾ ਇੱਕ ਨਿਜ਼ਾਮ ਦਿੱਤਾ। ਠੀਕ ਹੈ ਸਰ, ਤੇ ਬੰਦਾ ਮੀਨ ਕੇ ਬੱਕਰੀਆਂ ਪਾਲ ਕੇ ਆਪਣਾ ਅੱਛਾ ਨਿਜ਼ਾਮ ਬਣਾ ਸਕਦਾ? ਬਿਲਕੁਲ, ਬੜਾ ਕੁਛ ਬਣਾ ਦੇਣੀਆਂ ਜੀ, ਇਹਨਾਂ ਦੇ ਵਿੱਚ ਕੋਈ ਰਵੇ ਸਾਫ ਹੋ। ਠੀਕ, ਸਾਫ ਹੋ ਕੇ, ਇਹ ਸ਼ਰਤ ਹੈ ਜੀ। ਠੀਕ ਹੈ, ਤੋ ਚਲੇ ਵੀਵਰਸ, ਵੀਡੀਓ ਕਾਫੀ ਇਨਫੋਰਮੇਟਿਵ ਥੀ, ਉਮੀਦ ਕਰਤਾ ਹੂੰ ਆਪਕੋ ਅੱਛੀ ਵੀ ਲੱਗੀ ਹੋਗੀ। ਔਰ ਇਸ ਕਿਸਮ ਕੀ ਮਜ਼ੀਦ ਵੀਡੀਓਜ਼ ਕੇ ਲੀਏ ਆਪ ਹਮਾਰਾ ਚੈਨਲ ਵੀ ਸਬਸਕ੍ਰਾਈਬ ਕਰ ਸਕਤੇ ਹੈਂ। ਵੀਡੀਓ ਐਂਡ ਕਰਤੇ ਹੈਂ, ਸਨੈਣ ਬਾਈ ਕਾ ਚਲੇ ਇੱਕ ਦਫਾ ਨੰਬਰ ਲੈ ਦੇਤਾ ਹੂੰ, ਠੀਕ ਹੈ ਨਾ, ਕਿਉਂਕਿ ਇਨਕੇ ਪਾਸ ਸੇਲ ਵਾਲੇ ਜਾਨਵਰ ਵੀ ਹੋਤੇ ਹੈ ਔਰ ਸ਼ੌਕ ਵਾਲੇ ਹੋਤੇ ਹੈਂ, ਇਹਨਾਂ ਨੇ ਖੁਦ ਰੱਖਣੇ ਹੋਤੇ ਹੈਂ, ਸੇਲ ਵਾਲੇ ਇਹ ਸੇਲ ਵੀ ਕਰਤੇ ਹੈਂ। ਮਾਸ਼ਾਅੱਲਾ, ਇਸ ਕੁਆਲਿਟੀ ਕੀ ਚੀਜ਼ ਹੈ ਇਨਕੇ ਪਾਸ। ਮੈਂ ਇਨਕਾ ਨਾ ਅਭੀ ਨੰਬਰ ਵੀ ਲੇਤਾ ਹੂੰ। ਸਨੈਣ ਬਾਈ ਆਪਣਾ ਨੰਬਰ ਬੋਲ ਦਿਓ। 0341-0359-1459-280। ਗੁੱਡ ਹੋ ਗਿਆ ਸਨੈਣ ਬਾਈ, ਚਲੋ ਸਰ ਬਹੁਤ ਸ਼ੁਕਰੀਆ ਸਰ। ਤੋ ਵੀਵਰਸ, ਉਮੀਦ ਕਰਤਾ ਹੂੰ ਆਪਕੋ ਵੀਡੀਓ ਅੱਛੀ ਲੱਗੀ ਹੋਗੀ। ਅਗਰ ਅੱਛੀ ਲੱਗੀ ਹੈ ਸ਼ੇਅਰ ਵੀ ਕਰ ਦੀਜੀਏਗਾ ਔਰ ਲਾਈਕ ਵੀ ਕੀਜੀਏਗਾ, ਠੀਕ ਹੈ ਨਾ। ਬਹੁਤ ਸ਼ੁਕਰੀਆ ਸਰ।